ਪੁਰਾਣਾ UAE ਤੇ ਅੱਜ ਦਾ UAE, ਪਿੱਛੇ ਮਾਡਰਨ UAE, ਪੁਰਾਣੇ UAE ਵੱਲ ਝਾਤੀਆਂ ਮਾਰ ਰਿਹਾ, ਦੇਖ ਰਿਹਾ ਵੀ ਦੇਖੋ ਕਿੰਨੀ ਤਰੱਕੀ ਕਰ ਲਈ ਪਤੰਦਰਾ। A nation that has no past has neither present nor future। ਫੁੱਲ ਵਧੀਆ ਵਾਈਬ ਆ ਰਹੀ ਹੈ, ਨਾਲ ਅਰਬੀ ਗਾਣੇ ਲੱਗੇ ਹੋਏ ਬਾਹਰ ਤੇ ਉਹ ਤੋਂ ਆਰਕੀਟੈਕਚਰ ਓਲਡ ਅਰਬਿਕ ਜਿਹਾ ਘੈਂਟ, ਘੋੜਸਵਾਰੀ ਹੋ ਰਹੀ ਹੈ, ਪੂਰਾ ਆਥੈਂਟਿਕ ਐਕਸਪੀਰੀਅੰਸ ਕਰਨ ਲਈ। ਹੈਲੋ, ਵੈਲਕਮ ਟੂ ਅਨਦਰ ਵੀਡੀਓ। ਤੇ ਅੱਜ ਦਾ ਦਿਨ ਆਪਾਂ ਥੋੜਾ ਜਿਹਾ ਚਿਲ ਆਊਟ ਜਿਹਾ ਰੱਖਣਾ ਤੇ ਪਲਾਨ ਅੱਜ ਦਾ ਇਹ ਹੈ ਵੀ ਸਭ ਤੋਂ ਪਹਿਲੇ ਆਪਾਂ ਜਾਵਾਂਗੇ ਮੈਰੀਨਾ ਮਾਲ, ਕਹਿੰਦੇ ਡਿਫਰੈਂਟ ਟਾਈਪ ਦਾ ਬਣਾਇਆ ਹੋਇਆ ਹੈ ਤੇ ਆਪਾਂ ਚੈੱਕ ਕਰਾਂਗੇ ਜਾ ਕੇ ਵੀ ਕੀ ਡਿਫਰੈਂਟ ਹੈ ਉੱਥੇ। ਤੇ ਨਾਲ ਹੀ ਆਪਾਂ ਜਾਵਾਂਗੇ ਐਮੀਰੇਟਸ ਹੈਰੀਟੇਜ ਵਿਲੇਜ, ਉੱਥੇ ਪੁਰਾਣੀ ਐਮੀਰਾਤੀ ਲਾਈਫ ਸਟਾਈਲ ਜਿੱਦਾਂ ਲੋਕੀ ਰਹਿੰਦੇ ਸੀ ਉਹਦੇ ਬਾਰੇ ਦਰਸਾਇਆ ਹੋਇਆ, ਸੋ ਉਹਨੂੰ ਆਪਾਂ ਵਿਟਨੈਸ ਕਰਾਂਗੇ ਜਾ ਕੇ। ਤੇ ਉਹਦੇ ਨਾਲ ਹੀ ਇੱਕ ਜਗ੍ਹਾ ਹੈਗੀ ਆ ਫਲੈਗ ਪੁਆਇੰਟ, UAE ਦਾ ਬਹੁਤ ਵੱਡਾ ਸਾਰਾ ਫਲੈਗ ਉੱਥੇ ਲਗਾਇਆ ਹੋਇਆ ਤੇ ਉੱਥੋਂ ਦੀ ਸਕਾਈਲਾਈਨ ਵੀ ਸੋਹਣੀ ਨਜ਼ਰ ਆਉਂਦੀ ਆ ਅਬੂ ਧਾਬੀ ਦੀ, ਉਹ ਵੀ ਆਪਾਂ ਚੈੱਕ ਕਰਾਂਗੇ। ਤੇ ਸਭ ਤੋਂ ਪਹਿਲੇ ਇੱਕ ਬਹੁਤ ਮੇਨ ਕੰਮ ਕਰਨਾ ਅੱਜ ਆਪਾਂ, ਉਹ ਇਹ ਹੈ ਵੀ ਦਿਨ ਥੋੜਾ ਲੇਟ ਸ਼ੁਰੂ ਹੋ ਰਿਹਾ ਤੇ ਜਾ ਕੇ ਕੁਝ ਖਾਣ ਲਈ ਲੱਭੀਏ। ਪਹਿਲੇ ਭੁੱਖ ਬਹੁਤ ਜ਼ਿਆਦਾ ਲੱਗੀ ਹੋਈ ਹੈ, ਦੇਖਦੇ ਆ ਮਰੀਨਾ ਮਾਲ ਦੇ ਵਿੱਚ ਜੇ ਕੁਝ ਮਿਲਦਾ ਖਾਣ ਲਈ ਤੇ ਖਾਂਦੇ ਆ। ਜੁੜੇ ਰਹੋ। ਵੀਡੀਓ ਅੱਜ ਦੀ ਬਹੁਤ ਜ਼ਿਆਦਾ ਇੰਟਰਸਟਿੰਗ ਹੋਣ ਵਾਲੀ ਹੈ, ਆਈ ਐਮ ਸ਼ੋਰ ਤੁਹਾਨੂੰ ਪਸੰਦ ਆਏਗੀ, ਐਂਡ ਤੱਕ ਜ਼ਰੂਰ ਦੇਖਣਾ ਇਹਨੂੰ। ਪਹੁੰਚ ਗਏ ਆਪਾਂ ਮੈਰੀਨਾ ਮਾਲ, ਦੇਖਦੇ ਆ ਕੀ ਖਾਸ ਹੈ ਹੁਣ ਇਹਦੇ ਵਿੱਚ। ਲੱਗਦਾ ਤਾਂ ਨਾਰਮਲ ਜਿਹਾ ਮਾਲ ਪਿਆ। ਉਹ ਕਿੰਨਾ ਵਧੀਆ ਵਿਊ ਆ ਰਿਹਾ ਇੱਥੋਂ ਸਕਾਈਲਾਈਨ ਦਾ ਸਾਰਾ। ਆ ਕਾਪਰ ਚ ਕਲਰ ਦੀ ਬਿਲਡਿੰਗ ਬੜੀ ਪਿਆਰੀ ਲੱਗ ਰਹੀ ਹੈ। ਅੱਛਾ, ਉੱਪਰ ਛੱਤ ਇਦਾਂ ਲੱਗ ਰਿਹਾ ਜਿੱਦਾਂ ਤੰਬੂ ਲੱਗਿਆ ਹੋਵੇ, ਟੈਂਟ ਵਰਗੀ ਲੱਗ ਰਹੀ ਹੈ ਛੱਤ। ਹਾਂ, ਉਹ ਦੈਟਸ ਨਾਈਸ। ਉੱਪਰ ਜੇ ਟੈਂਟ ਹੁੰਦਾ ਉਦਾਂ ਹੀ ਲੱਗ ਰਹੀ ਹੈ ਛੱਤ। ਓਕੇ, ਆ ਸਾਰਾ ਟੈਂਟ ਵਾਂਗੂ ਲੱਗ ਰਿਹਾ। ਦੇਖ ਐ ਹੀ ਮੈਂ ਕੱਲ ਪਰਸੋਂ ਕਹਿ ਰਿਹਾ ਸੀਗਾ, ਫਿਊਜ਼ਨ ਜਿਹੜੀ ਤਗੜੀ ਕੀਤੀ ਹੋਈ ਨਾ ਇਹਨਾਂ ਨੇ ਮਾਡਰਨ ਆਰਕੀਟੈਕਚਰ ਦੀ ਤੇ ਪੁਰਾਣੇ ਆਰਕੀਟੈਕਚਰ ਦੀ। ਨਾਈਸ ਫੂਡ ਕੋਰਟ ਆ, ਬਹੁਤ ਵੱਡਾ ਲੱਗ ਰਿਹਾ। ਕੀ ਬਾਤ ਹੈ, ਓ ਵਾਹ, ਬਹੁਤ ਸੋਹਣਾ ਸਿਟਿੰਗ ਏਰੀਆ ਬਣਾਇਆ ਹੋਇਆ ਹੈ। UAE ਦੇ ਲੋਕ ਰਹਿੰਦੇ ਤਾਂ ਪਹਿਲੇ ਇਦਾਂ ਹੀ ਸੀਗੇ, ਨੋਮੈਡ ਸੀਗੇ ਸਾਰੇ, ਟੈਂਟਾਂ ਦੇ ਵਿੱਚ ਹੀ ਰਹਿੰਦੇ ਹੁੰਦੇ ਸੀ। ਤੇ ਆ ਕਿਆ ਵਧੀਆ ਫਿਊਜ਼ਨ ਕੀਤੀ ਇਹਨਾਂ ਨੇ, ਓਏ ਹੋਏ, ਵੈਰੀ ਨਾਈਸ। ਔਰ ਉੱਪਰੋਂ ਦੀ ਜਿਹੜੀ ਨੈਚੁਰਲ ਲਾਈਟ ਆ ਰਹੀ ਹੈ ਉਹ ਗੱਲ ਅਲੱਗ ਹੀ ਹੈ। ਹੋਰ ਤਾਂ ਵੈਸੇ ਮਾਲ ਨਾਰਮਲ ਹੀ ਆ। ਮਾਲ 'ਚ ਇੱਕ ਚੀਜ਼ ਬਹੁਤ ਵਧੀਆ ਲੱਗੀ, ਇਹਨਾਂ ਨੇ 15,000 ਈਅਰ 올ਡ ਵੂਲੀ ਮੈਮਥ ਦਾ ਫੋਸਿਲ ਸਕੈਲੇਟਨ ਇੱਥੇ ਲਗਾਇਆ ਹੋਇਆ, ਜਿਹੜਾ ਸਾਈਬੀਰੀਆ ਤੋਂ ਮੰਗਵਾਇਆ ਸੀ ਇਹਨਾਂ ਨੇ ਵਿਜ਼ਿਟਰਸ ਦੇ ਲਈ। ਉਹ ਸਾਹਮਣੇ ਕੈਫੇ ਲੱਗ ਰਿਹਾ, ਬੜਾ ਵਧੀਆ, ਪਿਆਰੀ ਲੱਗ ਰਹੀ, ਸੋਹਣੀ ਬਣਾਈ ਹੋਈ। ਕਾਫੀ ਵਾਲੀ ਜਗ੍ਹਾ ਬਹੁਤ ਜ਼ਿਆਦਾ ਵਧੀਆ ਲੱਗ ਰਹੀ, ਡਿਫਰੈਂਟ ਜੀ। ਦੇਖੋ ਕਿੰਨੇ ਸੋਹਣੇ ਨਾਲ ਕੈਬਿਨਸ ਬਣਾਏ ਅਰੇਬਿਕਾ। ਉਹਦੀ ਕਾਫੀ ਆ ਗਈ ਆਪਣੀ, ਕੀ ਬਾਤ ਹੈ ਕਿ ਨਹੀਂ ਘੈਂਟ। ਕਾਫੀ ਆਪਣੇ ਕੋਲ ਆ ਗਈ ਹੈ, ਚਿਹਰੇ ਦੇ ਉੱਪਰ ਖੁਸ਼ੀ ਪੂਰੀ। ਓਏ ਹੋਏ, ਜ਼ਬਰਦਸਤ।
ਪਹੁੰਚ ਗਿਆ ਮੈਂ ਹੈਰੀਟੇਜ ਵਿਲੇਜ, ਐਮੀਰੇਟਸ ਹੈਰੀਟੇਜ ਵਿਲੇਜ। ਮੇਰੇ ਪਿੱਛੇ ਦੇਖ ਸਕਦੇ ਹੋ ਕਿੰਨਾ ਸੋਹਣਾ ਫਲੈਗ ਲੱਗਿਆ। ਇਹਦਾ ਵੇਵ ਬ੍ਰੇਕਰ ਪੁਆਇੰਟ ਵੀ ਕਹਿੰਦੇ ਇਹਨੂੰ। ਬਹੁਤ ਵੱਡਾ ਫਲੈਗ ਲੱਗਿਆ UAE ਦਾ। ਲੈਟਸ ਗੋ। ਲਓ ਜੀ, ਇਹ ਹੈ ਐਂਟਰੈਂਸ। ਸਟਾਰਟਿੰਗ ਹੀ ਦੇਖੋ ਐਂਟਰੈਂਸ ਉਹਦੀ ਉਦਾਂ ਦੀ ਬਣਾਈ ਜਿੱਦਾਂ ਪੁਰਾਣੇ ਜ਼ਮਾਨੇ ਦੇ ਵਿੱਚ UAE ਦੇ ਵਿਲੇजेस ਹੁੰਦੇ ਹੋਣਗੇ। ਪੁਰਾਣਾ ਲਾਈਫ ਸਟਾਈਲ ਜਿੱਦਾਂ ਲੋਕਾਂ ਦਾ ਹੋਏਗਾ, ਜਿੱਦਾਂ ਦੇ ਘਰ ਹੁੰਦੇ ਨੇ ਮਿੱਟੀ ਦੇ, ਉਸ ਤਰੀਕੇ ਦਾ ਬਣਾਇਆ ਹੋਇਆ ਇਹਨਾਂ ਨੇ। ਸੋਹਣੀ ਲੱਗ ਰਹੀ ਹੈ ਐਂਟਰੈਂਸ, ਕਿਲੇ ਵਰਗੀ ਵੀ ਲੱਗ ਰਹੀ, ਛੋਟੀ ਛੋਟੀ ਜਿਹੀ। ਰਸ਼ ਕਾਫੀ ਜ਼ਿਆਦਾ ਹੈ ਇਸ ਟਾਈਮ, ਕਿਉਂਕਿ ਇਹ 4 ਵਜੇ ਬੰਦ ਹੋ ਜਾਂਦਾ ਤੇ ਹੁਣ ਇਸ ਟਾਈਮ ਆਈ ਥਿੰਕ 12:30 ਹੋ ਗਏ ਨੇ, 1 ਵਜਣ ਵਾਲਾ, ਸੋ ਤਾਂ ਕਰਕੇ ਰਸ਼ ਕਾਫੀ ਜ਼ਿਆਦਾ ਹੈ। ਹਾਂ, ਇਦਾਂ ਲੱਗ ਰਿਹਾ ਜਿੱਦਾਂ ਪੁਰਾਣੇ ਜ਼ਮਾਨੇ ਦੀ ਗਲੀਆਂ ਹੁੰਦੀਆਂ ਸੀ। ਆਪਣੇ ਇੰਡੀਆ 'ਚ ਵੀ ਇਦਾਂ ਦੀ ਹੁੰਦੀ, ਪੰਜਾਬ ਦੇ ਵਿੱਚ। ਦੇਖਦੇ ਕਿੱਥੇ ਲੀਡ ਕਰਕੇ ਲੈ ਕੇ ਜਾਂਦੀ ਆਪਾਂ ਨੂੰ। ਹਿਸਟੋਰੀਕਲ ਆਰਕਾਈਵਸ। ਐਂਟਰ ਕਰਦੇ ਹੀ ਆਪਾਂ ਨੂੰ ਆਰਕਾਈਵ ਸੈਕਸ਼ਨ ਦੇਖਣ ਨੂੰ ਮਿਲਦਾ ਹੈ। ਇੱਥੇ ਆਪਾਂ ਨੂੰ ਇੱਕ ਵਿਜ਼ੂਅਲ ਹਿਸਟਰੀ ਇਸ ਜਗ੍ਹਾ ਦੀ ਦੇਖਣ ਨੂੰ ਮਿਲਦੀ ਹੈ। ਕੁਝ ਰੇਅਰ ਫੋਟੋਜ਼ ਦੀ ਕਲੈਕਸ਼ਨ, ਆਬੂ ਧਾਬੀ ਦੀ ਡਿਵੈਲਪਮੈਂਟ ਦੇ ਨਾਲ ਰਿਲੇਟਡ, ਕਿ ਕਿੱਦਾਂ ਇੱਕ ਛੋਟੀ ਜੀ ਕੋਸਟਲ ਸੈਟਲਮੈਂਟ ਤੋਂ ਲੈ ਕੇ ਇੱਕ ਮਾਡਰਨ ਕੈਪੀਟਲ ਤੱਕ ਦਾ ਸਫ਼ਰ ਰਿਹਾ ਹੋਏਗਾ, ਉਹਦੇ ਨਾਲ ਰਿਲੇਟਡ ਫੋਟੋਜ਼ ਇੱਥੇ ਡਿਸਪਲੇ ਕੀਤੀਆਂ ਹੋਈਆਂ ਨੇ। ਇਹ ਸੀ ਫਾਦਰ ਆਫ ਦੁਬਈ, ਜਿਹਦੇ ਕਰਕੇ ਅੱਜ ਜੋ ਦੁਬਈ UAE ਆਪਾਂ ਦੇਖਦੇ ਹਾਂ ਉਹ ਇਸ ਬੰਦੇ ਕਰਕੇ, ਸ਼ੇਖ ਜ਼ਾਇਦ ਬਿਨ ਸੁਲਤਾਨ। ਪਲੀਜ਼ ਟੱਚ ਦ ਸਕਰੀਨ ਟੂ ਬਰਾਊਜ਼ ਫੋਟੋਜ਼। ਖਾਤਾ ਸਕਰੀਨ ਤਾਂ ਹੈ ਨਹੀਂ। ਵਾਈਫ ਆਫ ਦ ਪ੍ਰੈਜ਼ੀਡੈਂਟ ਆਫ ਟਰਕੀ ਡਿਊਰਿੰਗ ਹਰ ਵਿਜ਼ਿਟ ਟੂ ਹੈਰੀਟੇਜ ਵਿਲੇਜ। ਨਾਈਸ। ਇਹ ਦੀਵਾਰ ਦੇਖੋ ਕਿੰਨੀ ਵਧੀਆ ਬਣਾਈ ਹੋਈ ਇਹਨਾਂ ਨੇ, ਜਿੱਦਾਂ ਕੇਨ ਦਾ ਫਰਨੀਚਰ ਹੁੰਦਾ ਸੀ। ਇੱਥੋਂ ਦੇ ਲੋਕਾਂ ਨੇ ਜਿਹੜੀ ਇੱਥੇ ਵਿਜ਼ਿਟ ਕੀਤੀ ਇਹਨਾਂ ਨੇ, ਉਸ ਚੀਜ਼ ਦੇ ਬਾਰੇ ਇਹ ਦੱਸਿਆ ਹੋਇਆ ਸਾਰਾ ਕੁਝ ਇਹਨਾਂ ਨੇ। ਚਲੋ ਬਾਹਰ ਚੱਲਦੇ ਆ, ਦੇਖੀਏ ਅੱਗੇ ਜਾ ਕੇ ਹੈ ਕੀ। ਰਿਸੈਪਸ਼ਨ ਏਰੀਆ ਸਾਹਮਣੇ, ਹੁਣ ਇੱਕਦਮ ਘਟ ਗਿਆ ਰਸ਼। ਇਹ ਹੈਰੀਟੇਜ ਵਿਲੇਜ ਜੋ ਹੈ ਇੱਕ ਹਿਸਾਬ ਦਾ ਓਪਨ 에ਅਰ ਮਿਊਜ਼ੀਅਮ ਹੈ, ਬਿਲਕੁਲ ਫ੍ਰੀ ਆਫ ਕਾਸਟ, ਜੋ ਫੋਕਸ ਕਰਦਾ ਹੈ ਸਪੈਸੀਫਿਕ ਐਮੀਰਾਤੀ ਲਾਈਫਸਟਾਈਲ ਤੇ ਇਸ ਨੇਸ਼ਨ ਦੀ ਰੂਟਸ ਤੇ। ਕਿਆ ਸੋਹਣਾ ਵਿਊ ਆ ਰਿਹਾ ਹੈ। UAE ਦਾ ਫਲੈਗ, ਉੱਤੋਂ ਦੀ ਪੁਰਾਣੇ ਜ਼ਮਾਨੇ ਵਰਗਾ ਸਾਰਾ ਵਿਲੇਜ, ਇੱਕਦਮ ਰॉ ਤੇ ਆਥੈਂਟਿਕ ਫੀਲਿੰਗ ਆ ਰਹੀ ਹੈ। ਇਹ ਦੇਖਿਆ ਜਾਵੇ ਤਾਂ ਇੱਕ ਟਾਈਮ ਕੈਪਸੂਲ ਜਿਹੇ ਟਾਈਪ ਦੀ ਚੀਜ਼ ਬਣਾਈ ਹੈ ਇਹਨਾਂ ਨੇ, ਜੋ ਕਿ ਆਪਾਂ ਨੂੰ UAE ਦੇ ਰਿਚ ਟ੍ਰੈਡੀਸ਼ਨਸ ਤੇ ਪਾਸਟ ਦੇ ਵਿੱਚ ਲੈ ਕੇ ਜਾਂਦੀ ਹੈ। ਉਸ ਟਾਈਮ ਤੇ ਜਦ ਤੇਲ ਨਹੀਂ ਸੀ ਮਿਲਿਆ ਹਾਲੇ ਇਹਨਾਂ ਨੂੰ। ਆਪਾਂ ਨੂੰ ਕਾਫੀ ਕੁਝ ਦੇਖਣ ਨੂੰ ਮਿਲਦਾ ਹੈ, ਜਿੱਦਾਂ ਕਿ ਆਊਟਡੋਰ ਚੀਜ਼ਾਂ ਹੋ ਗਈਆਂ, ਜਿੱਦਾਂ ਕਿ ਇਹ ਸੂਕ। ਪਿਛਲੀ ਵੀਡੀਓ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਆਪਾਂ ਸੂਕ ਦੇਖਿਆ ਸੀ ਇਨਡੋਰ ਵਰਲਡ ਟ੍ਰੇਡ ਸੈਂਟਰ ਦੇ ਵਿੱਚ, ਤੇ ਇਹ ਆਊਟਡੋਰ ਸੂਕ ਹੈ। ਇਸ ਤੋਂ ਇਲਾਵਾ ਇੱਥੇ ਕਾਫੀ ਇਨਡੋਰ ਮਿਊਜ਼ੀਅਮ ਵੀ ਹੈਗੇ ਨੇ, ਜਿੱਥੇ ਆਪਾਂ ਚੱਲਾਂਗੇ ਹੁਣੇ। ਤੇ ਨਾਲ ਹੀ ਇੱਥੇ ਆਪਾਂ ਨੂੰ ਕਾਫੀ ਪੁਰਾਣੇ ਟਾਈਪ ਦੇ, ਜਿੱਦਾਂ ਦੇ ਐਮੀਰਾਤੀਆਂ ਦੇ ਘਰ ਹੁੰਦੇ ਹੋਣਗੇ ਜਾਂ ਕਾਰੋਬਾਰ ਹੁੰਦੇ ਸੀ, ਉਹ ਵੀ ਇੱਥੇ ਦੇਖਣ ਨੂੰ ਮਿਲਣਗੇ। ਵੀਡੀਓ ਕਾਫੀ ਇੰਟਰਸਟਿੰਗ ਹੋਣ ਵਾਲੀ ਹੈ ਅੱਜ ਦੀ, ਤੇ ਤੁਸੀਂ ਜੁੜੇ ਰਹਿਣਾ ਵੀਡੀਓ ਦੇ ਐਂਡ ਤੱਕ ਇਹਨੂੰ ਵਧੀਆ ਇੰਜੋਏ ਕਰਨ ਲਈ। ਅੱਛਾ, ਸ਼ੇਖ ਸੁਲਤਾਨ ਬਿਨ ਜ਼ਾਇਦ ਅਲ ਨਹਾਨ। ਤੇ ਮੈਂ ਇੱਥੇ ਜਾ ਕੇ ਦੇਖਦੇ ਅੰਦਰ ਕੀ ਗੋ ਇਨਸਾਈਡ। ਅੱਛਾ, ਵੀ ਅਜਾਇਬ ਘਰ ਨੂੰ ਬਣਾਇਆ ਇਹਨਾਂ ਨੇ, ਫੋਟੋਜ਼ ਲਗਾਈਆਂ ਨੇ ਉਹਨਾਂ ਦੀਆਂ। ਰਾਈਟ ਸਾਈਡ ਤੇ ਫਾਦਰ ਆਫ ਦੁਬਈ, ਫਾਦਰ ਆਫ UAE। ਇੱਥੇ ਹੈਰੀਟੇਜ ਵਿਲੇਜ 'ਚ ਆਪਾਂ ਨੂੰ ਕਈ ਛੋਟੇ-ਛੋਟੇ ਹੋਰ ਵੀ ਇਨਡੋਰ ਮਿਊਜ਼ੀਅਮ ਦੇਖਣ ਨੂੰ ਮਿਲਦੇ ਨੇ। ਫੋਰ ਐਗਜ਼ਾਮਪਲ ਇਹ ਵਾਲਾ ਜਿੱਥੇ ਆਪਾਂ ਇਸ ਟਾਈਮ ਹੈਗੇ ਆ, ਇਹਦਾ ਨਾਮ ਹੈ ਸਲੇਮ ਬਿਨ ਇਬਰਾਹਿਮ ਅਲ ਸਮਾਨ ਮਿਊਜ਼ੀਅਮ। ਤੇ ਇਸ ਮਿਊਜ਼ੀਅਮ ਦੇ ਵਿੱਚ ਇਹਨਾਂ ਨੇ ਇਸ ਬਿਜ਼ਨਸਮੈਨ ਦੀ ਜਿਹੜੀ ਵੀ ਕਲੈਕਸ਼ਨ ਸੀਗੀ ਉਹ ਸਾਰੀ ਇੱਥੇ ਡਿਸਪਲੇ ਤੇ ਲਗਾਈ ਹੋਈ ਹੈ। ਕੁਝ ਤਾਂ 100 ਸਾਲ ਤੋਂ ਵੀ ਪੁਰਾਣੀਆਂ ਚੀਜ਼ਾਂ ਨੇ ਜਿਹੜੀਆਂ ਇੱਥੇ ਡਿਸਪਲੇਡ ਨੇ। ਇਹ ਬਰੀਕੀ ਦੇਖੋ, ਅੱਜ ਕੱਲ੍ਹ ਜੇ ਵੇਚਣੀ ਹੋਵੇ ਕਿਸੇ ਨੇ ਚੀਜ਼, ਬਹੁਤ ਮਹਿੰਗੀਆਂ ਵਿਕਦੀਆਂ ਇਹੋ ਜਿਹੀ ਚੀਜ਼ਾਂ। ਜਿੰਨੀਆਂ ਪੁਰਾਣੀਆਂ ਚੀਜ਼ਾਂ ਹੁੰਦੀਆਂ ਉਹ ਹੁਣ ਅੱਜ ਕੱਲ੍ਹ ਮਾਡਰਨ ਜ਼ਮਾਨੇ ਦੇ ਵਿੱਚ ਬਹੁਤ ਜ਼ਿਆਦਾ ਮਹਿੰਗੀਆਂ ਵਿਕਦੀਆਂ ਨੇ। A nation that has no past has neither present nor future। ਉਹ ਪਾਕਟ ਵਾਚਸ ਜਿਹੜੀਆਂ ਹੁੰਦੀਆਂ 100 ਸਾਲ ਤੋਂ ਵੀ ਜ਼ਿਆਦਾ ਪੁਰਾਣੀਆਂ, ਕਹਿੰਦੇ ਘੜੀਆਂ, ਓ ਮਾਈ ਗॉड ਕਿੰਨੀਆਂ ਪੁਰਾਣੀਆਂ ਨੇ, ਆਲਮੋਸਟ 100 ਸਾਲ ਤੋਂ ਵੀ ਜ਼ਿਆਦਾ। ਇਹਨਾਂ ਦੇ ਫੈਮਿਲੀ ਦੇ ਕਿਸੇ ਰਾਜੇ ਦੀ ਫੋਟੋ ਬਣੀ ਹੋਈ ਹੈ ਇਹਦੇ ਉੱਪਰ, ਕੋਇਨਸ ਦੇ ਉੱਪਰ। ਸੈਂਟਰਲ ਬੈਂਕ ਆਫ ਕੁਵੈਤ, ਕੁਝ ਸਕ੍ਰਿਪਚਰਸ ਆ ਗਏ ਇਹਨਾਂ ਦੇ ਇੱਥੇ। 13ਵੀਂ ਸਦੀ ਦੀਆਂ ਗਨਸ, 13th ਸੈਂਚੁਰੀ ਦੀਆਂ ਗਨਸ ਦੀ ਕਲੈਕਸ਼ਨ ਰੱਖੀ ਹੋਈ ਹੈ ਇੱਥੇ। ਉਹ ਕੋਇਨਸ ਦੀ ਪੂਰੀ ਭਰਮਾਰ ਹੈ। ਘੱਟ ਗਿਆ ਰਸ਼।
ਇੱਥੇ ਇਹਨਾਂ ਨੇ ਇੱਕ ਰੀਕਨਸਟਰਕਟਡ ਜਿਹਾ ਏਰੀਆ ਵੀ ਬਣਾਇਆ ਹੋਇਆ ਹੈ ਜਿੱਥੇ ਫੁੱਲ ਸਕੇਲ ਰੈਪਲੀਕਾਸ ਬਣਾਏ ਹੋਏ ਨੇ ਇਹਨਾਂ ਨੇ ਪੁਰਾਣੇ ਮਿੱਟੀ ਵਾਲੇ ਘਰਾਂ ਦੇ ਤੇ ਟੈਂਟਸ ਦੇ, ਜਿੱਦਾਂ ਪੁਰਾਣੇ ਐਮੀਰਾਤੀ ਲੋਕੀ ਰਹਿੰਦੇ ਹੋਣਗੇ। ਐ ਹੁਣ ਬਣੀ ਨਾ ਗੱਲ, ਅਸਲੀ UAE ਆਇਆ ਹੁਣ। ਰੇਤ, ਕਾਰਪੈਟ, ਬਿਲਕੁਲ ਉਹਨਾਂ ਨੇ ਪੁਰਾਣੇ ਜ਼ਮਾਨੇ ਵਾਂਗੂ ਦਿਖਾਇਆ ਵੀ ਕਿਦਾਂ ਥੱਲੇ ਬੈਠਦੇ ਸੀ, ਕਾਰਪੈਟਸ ਲੱਗੇ ਹੁੰਦੇ ਸੀ ਤੇ ਇਹੋ ਜਿਹੇ ਝੋਪੜੀਆਂ 'ਚ ਰਹਿੰਦੇ ਹੋਣਗੇ। ਆਹ ਕਿੰਨੀ ਵਧੀਆ ਜਗ੍ਹਾ, ਆਹਾ ਕੀ ਬਾਤ ਹੈ। ਜਗ੍ਹਾ ਕਿੱਡੀ ਵਧੀਆ, ਇੱਥੇ ਬੈਠ ਕੇ ਇੱਕ ਹੀ ਗੱਲ ਕਰਨੀ ਮੈਂ ਤਾਂ, ਇੱਥੇ ਬੈਠ ਕੇ ਕੌਫੀ ਪੀਤੀ ਜਾਵੇ ਵਧੀਆ ਐਨ, ਲੱਕੜੀ ਦੇ ਬਣੇ ਹੋਏ ਸਾਰੇ ਉੱਪਰ। ਐ ਮੈਨੂੰ ਲੱਗਦਾ ਹੈ ਇਹ ਮੱਛੀਆਂ ਫੜਨ ਦੇ ਲਈ ਇਹਨਾਂ ਦਾ ਜਿਹੜਾ ਹੁੰਦਾ ਸੀ ਸਮਾਨ, ਨੈਟਸ। ਮਾਡਰਨਾਈਜੇਸ਼ਨ ਤੋਂ ਪਹਿਲੇ ਇੱਥੋਂ ਦੇ ਲੋਕਾਂ ਦਾ ਮੇਨ ਕਾਰੋਬਾਰ ਜਾਂ ਇਕਨੋਮਿਕ ਡਰਾਈਵਰ ਹੁੰਦਾ ਸੀ ਪਰਲ ਡਾਈਵਿੰਗ। ਇਸੇ ਕਰਕੇ ਇਹਨਾਂ ਨੇ ਇਸ ਹੈਰੀਟੇਜ ਵਿਲੇਜ 'ਚ ਇਹ ਬੋਟਸ ਦਾ ਸੈਪਰੇਟ ਮਿਊਜ਼ੀਅਮ ਜਿਹਾ ਵੀ ਬਣਾ ਰੱਖਿਆ। ਅੰਦਰ ਦਿਖਾਇਆ ਕਿ ਕਿਦਾਂ ਦੇ ਸ਼ਿਪਸ ਹੁੰਦੇ ਸੀ UAE ਦੇ ਵਿੱਚ ਪਹਿਲੇ, ਜਦ ਲੋਕ ਪਰਲਸ ਯਾਨੀ ਕਿ ਮੋਤੀ ਲੱਭਣ ਲਈ ਸਮੁੰਦਰ 'ਚ ਡੁਬਕੀਆਂ ਮਾਰਦੇ ਹੁੰਦੇ ਸੀ। ਤੇ ਬਾਹਰ ਆਪਾਂ ਨੂੰ ਇਹ ਫਿਸ਼ਿੰਗ ਨੈਟਸ ਦੇਖਣ ਨੂੰ ਮਿਲ ਰਹੇ ਨੇ। ਆਈ ਥਿੰਕ ਸੋ, ਮੈਨੂੰ ਲੱਗਦਾ ਵੀ ਇਹ ਮੱਛੀਆਂ ਫੜਨ, ਹਾਂ ਉਦਾਂ ਦੇ ਲੱਗ ਰਹੇ ਆ ਮੱਛੀਆਂ ਫੜਨ ਵਾਲੇ। ਇੱਥੇ ਆ ਕੇ ਪੂਰੀ ਵਾਈਬ ਆ ਰਹੀ ਹੈ ਵੀ ਅਸਲੀ UAE 'ਚ ਆਏ ਆਪਾਂ, ਰੇਗਿਸਤਾਨ ਵਾਲੀ ਜਗ੍ਹਾ ਦੇ ਵਿੱਚ। ਢਾਂਚੇ ਵੀ ਉਦਾਂ ਦੇ ਨੇ, ਮਿੱਟੀ ਵਰਗੇ ਲੱਗ ਰਹੇ ਨੇ, ਰੇਤ ਵੀ ਹੈ, ਕਾਰਪੈਟਸ ਵੀ ਵਿਛੇ ਹੋਏ ਨਾਲ। ਤੇ ਆਹ ਦੇਖੋ ਕਿਆ ਜ਼ਬਰਦਸਤ ਕੰਟਰਾਸਟ ਹੈ ਕਿ ਨਹੀਂ, ਕਮਾਲ ਦੀ ਜਗ੍ਹਾ। ਕਿੱਥੇ ਇਹ ਸਾਰਾ ਮੁਲਕ ਇਹੋ ਜਿਹਾ ਹੁੰਦਾ ਸੀ ਤੇ ਕਿੱਥੇ ਇਹਨਾਂ ਨੇ ਇਹ ਬਣਾਤਾ। ਜ਼ਬਰਦਸਤ ਤਰੱਕੀ ਹੋਈ ਹੈ, ਜ਼ਬਰਦਸਤ। ਕਈ ਵਾਰੀ ਤਾਂ ਯਕੀਨ ਹੀ ਨਹੀਂ ਹੁੰਦਾ ਵੀ ਇਹ UAE ਹੈ, ਵੀ ਇਹ ਰੇਗਿਸਤਾਨ ਵਾਲੀ ਜਗ੍ਹਾ ਤੇ ਘੁੰਮਦੇ ਪਏ ਆ। ਸਭ ਤੋਂ ਹੈਰਾਨੀ ਵਾਲੀ ਗੱਲ ਇਹ ਲੱਗਦੀ ਹੈ ਕਿ ਰੇਤ ਦੇ ਉੱਪਰ ਇਹਨਾਂ ਨੇ ਇੰਨੀਆਂ ਵੱਡੀਆਂ ਇਮਾਰਤਾਂ ਖੜੀਆਂ ਕਿੱਦਾਂ ਕਰ ਦਿੱਤੀਆਂ। ਮੈਨੂੰ ਸਭ ਤੋਂ ਜ਼ਿਆਦਾ ਕ੍ਰੇਜ਼ ਇਹੀ ਹੁੰਦੀ ਸੀ ਜਾਣਨ ਦੀ ਵੀ ਹਾਊ ਇਜ਼ ਦਿਸ ਪੋਸੀਬਲ। ਇਹਨਾਂ ਨੇ ਹਰ ਚੀਜ਼ ਨੂੰ ਅੰਜਾਮ ਦੇ ਦਿੱਤਾ, ਅਮੇਜ਼ਿੰਗ। ਪੁਰਾਣਾ UAE ਦੇ ਨਾਲ ਹੀ ਸਾਹਮਣੇ ਆਪਣੇ ਮਾਡਰਨ UAE। ਟਾਈਮ ਦੀ ਖੇਡ ਹੈ ਦੇਖੋ, ਤੇ ਪੈਸੇ ਦੀ ਖੇਡ ਹੈ ਸਾਰੀ। ਪੈਸਾ ਬਹੁਤ ਹੈ ਇਹਨਾਂ ਕੋਲ, ਇਸ ਕਰਕੇ ਇਹਨਾਂ ਨੇ ਹਰ ਇਹੋ ਜਿਹੀ ਚੀਜ਼ ਨੂੰ ਅੰਜਾਮ ਦੇ ਹੀ ਦਿੱਤਾ। ਨੀਲਾ ਪਾਣੀ ਹੈ ਨਾ, ਜ਼ਬਰਦਸਤ ਚੀਜ਼। ਸੋਹਣਾ ਵਿਊ ਆ ਰਿਹਾ, ਐਮੀਰਾਤੀ ਫਲੈਗ। ਸੋ ਪੀਸਫੁਲ। ਰੇਤ ਕਿੰਨੀ ਵਧੀਆ, ਸਾਫ ਸੁਥਰੀ ਜੀ। ਇਹ ਦੇਖੋ, ਇਹ ਬਣੀ ਗੱਲ। ਹੁਣ ਆਇਆ ਫਰੇਮ ਸਾਰਾ ਕੁਝ ਇਕੱਠਾ, ਪੁਰਾਣਾ UAE ਤੇ ਅੱਜ ਦਾ UAE ਹੈ ਕਿ ਨਹੀਂ ਜ਼ਬਰਦਸਤ ਚੀਜ਼। ਇੱਥੋਂ ਦੀ ਤਰੱਕੀ ਹੋ ਕੇ ਇੱਥੇ ਤੱਕ ਗਏ। ਇਹਨਾਂ ਦੀ ਇਹ ਗੱਲ ਮੈਨੂੰ ਬਹੁਤ ਵਧੀਆ ਲੱਗਦੀ ਹੈ ਕਿ ਇੰਨੀ ਤਰੱਕੀ ਕਰਨ ਦੇ ਬਾਵਜੂਦ ਵੀ ਇਹ ਆਪਣੀ ਰੂਟਸ ਨੂੰ ਬਿਲਕੁਲ ਨਹੀਂ ਭੁੱਲੇ। ਦੁਬਈ ਦਾ ਨਾ ਇੱਕ ਬਹੁਤ ਵੱਡਾ ਬਿਲਡਰ ਹੈ ਇਮਾਰ, ਤੇ ਉਹਦਾ ਜਿਹੜਾ ਓਨਰ ਹੈ ਉਹਨੇ ਕਿਸੇ ਇੰਟਰਵਿਊ ਦੇ ਵਿੱਚ ਇਸ ਚੀਜ਼ ਨੂੰ ਮੰਨਿਆ ਵੀ ਸੀ ਵੀ ਉਹ ਆਪਣੀ ਰੂਟਸ ਨੂੰ ਬਿਲਕੁਲ ਨਹੀਂ ਭੁੱਲੇ। None of our people actually used to walking on these, polished marble and granite. My mother cooking under the tree. That's where we came from. Forget about our profit size, billions. God's so kind to take us from one place to another. ਪੈਸਾ ਕੀ ਕੁਝ ਨਹੀਂ ਕਰ ਸਕਦਾ, ਪਲੱਸ ਪੈਸੇ ਦੇ ਨਾਲ ਨਾ ਤੁਹਾਨੂੰ ਇਹੋ ਜਿਹਾ ਦਿਮਾਗ ਵੀ ਚਾਹੀਦਾ ਵੀ ਪੈਸੇ ਨੂੰ ਯੂਜ਼ ਕਿੱਦਾਂ ਕਰਨਾ। ਇਹਨਾਂ ਨੇ ਦਿਮਾਗ ਲਗਾ ਲਿਆ, ਆਪਣੇ ਰਿਸੋਰਸਿਸ ਨੂੰ, ਜਿਹੜਾ ਕਿ ਤੇਲ ਜਦੋਂ ਮਿਲਿਆ ਉਹਨੂੰ ਵਧੀਆ ਯੂਜ਼ ਕਰ ਲਿਆ ਤੇ ਅੱਜ ਉਹਦਾ ਖੱਟਿਆ ਖਾ ਰਹੇ ਨੇ। ਤੇਲ ਦਾ ਰਿਸੋਰਸ ਯੂਜ਼ ਕੀਤਾ ਇਹਨਾਂ ਨੇ, ਪੋਰਟਸ ਬਣੇ, ਟ੍ਰੇਡ ਹੋਣ ਲੱਗ ਗਈ, ਫਿਰ ਹੌਲੀ ਟੂਰਿਜ਼ਮ ਵੱਲ ਧਿਆਨ ਹੋ ਗਿਆ। ਇਹ ਸਾਰਾ ਦਿਮਾਗ ਦੀ ਖੇਡ ਹੈ। ਪੈਸਾ ਤਾਂ ਚਲੋ ਹੈਗਾ ਹੀ ਸੀਗਾ, ਤੇਲ ਦੇ ਨਾਲ ਆ ਹੀ ਗਿਆ। ਜੇ ਦਿਮਾਗ ਹੀ ਨਾ ਹੁੰਦਾ ਤੇ ਫਿਰ ਅੱਜ ਇੱਥੋਂ ਦੀ ਇਹ ਕੁਝ ਨਹੀਂ ਸੀ ਦਿਖਣਾ ਆਪਾਂ ਨੂੰ, ਜੋ ਇਹ ਹੁਣ ਆਪਾਂ ਨੂੰ ਨਜ਼ਰ ਆ ਰਿਹਾ। ਆ ਸੰਦੂਕ ਪਿਆ ਪੁਰਾਣੇ ਜ਼ਮਾਨੇ ਵਾਲਾ, ਵਾਹ। ਆਹ ਲਾਈਫ ਸੀ ਇਹਨਾਂ ਦੀ, ਦੇਖ ਲਓ ਹੈ। ਜਦ ਸਾਰੀ ਜਨਤਾ ਕਹਿੰਦੀ ਹੈ ਵੀ ਅਸੀਂ ਇੱਥੇ ਆ ਜਾਈਏ, ਪੈਸਾ ਤੇ ਦਿਮਾਗ ਦਾ ਜਿਹੜਾ ਕੰਬੀਨੇਸ਼ਨ ਹੈ, ਤਾਂ ਬੜੀ ਵਧੀਆ ਐਗਜ਼ਾਮਪਲ ਹੈ UAE। ਇਹਨਾਂ ਦਾ ਹਾਈਲਾਈਟ ਜ਼ਿਆਦਾ ਤਾਂ ਹੁੰਦਾ ਕਿਉਂਕਿ ਤਰੱਕੀ ਇਹਨਾਂ ਦੀ ਐਕਸਪੋਨੈਂਸ਼ੀਅਲ ਹੋਈ ਹੈ। ਇਸ ਤਰ੍ਹਾਂ ਦੀ ਲਾਈਫ ਤੋਂ ਜ਼ਬਰਦਸਤ ਮਾਡਰਨ ਲਾਈਫ ਵੱਲ ਹੈ। ਕੁਝ ਵਾਸ਼ਰੂਮ ਟਾਈਪ ਜਿਹਾ ਲੱਗ ਰਿਹਾ, ਨਹੀਂ ਵਧੀਆ ਲੱਗ ਰਿਹਾ। ਇਹ ਕਿੱਡਾ ਸੋਹਣਾ ਫਰੇਮ ਚ ਆ ਰਿਹਾ, 올ਡ ਤੇ ਨਿਊ।
ਇਹ ਜਿੱਦਾਂ ਦੁਕਾਨਾਂ ਹੁੰਦੀਆਂ ਨਾ ਉਦਾਂ ਦਾ ਲੱਗ ਰਿਹਾ, ਇੱਕ ਪਲਾਜ਼ਾ, ਜਿੱਦਾਂ ਪਲਾਜ਼ਾ ਹੋਏਗਾ, ਪਲਾਜ਼ਾ ਬਣਾਇਆ ਇਹਨਾਂ ਨੇ। ਕਲੋਕਸ, ਵੂਵਨ ਕਾਰਪ, ਹਾਂ ਉਹੀ ਹੈ, ਉਹੀ ਚੀਜ਼ ਲੱਗ ਰਹੀ, ਕਲੋਕਸ ਲਿਖਿਆ ਹੈ ਅੰਦਰ। ਲੈਟਸ ਸੀ, ਉਹ ਐਕਚੁਅਲ ਚ ਦੁਕਾਨਾਂ ਨੇ, ਮੈਨੂੰ ਲੱਗਾ ਵੀ ਇਹਨਾਂ ਨੇ ਢਾਂਚੇ ਬਣਾਏ ਨੇ, ਮੈਨੂੰ ਲੱਗਾ ਵੈਸੇ ਹੀ ਦਿਖਾਇਆ ਵੀ ਪੁਰਾਣੇ ਜ਼ਮਾਨੇ 'ਚ ਇਦਾਂ ਤਰੀਕੇ ਦੀ ਦੁਕਾਨਾਂ ਹੁੰਦੀਆਂ ਹੋਣੀਆਂ। ਸਵੋਰਡਸ ਪੂਰਾ ਐਨ ਪੁਰਾਣੇ ਜ਼ਮਾਨੇ ਦੀ ਖੁਸ਼ਬੂ ਆ ਰਹੀ ਹੈ। ਸਵੋਰਡ ਜਿੱਦਾਂ ਬਣਦੀ ਹੋਣੀ ਇੱਥੇ, ਪੁਰਾਣੇ ਤਰੀਕੇ ਦੇ ਨਾਲ ਜਿੱਦਾਂ ਔਜ਼ਾਰ ਬਣਦੇ ਹੋਣਗੇ। ਲੈਦਰ, ਦੈਟਸ ਦ ਗੁੱਡ ਵਨ। ਚਾਹੇ ਇਹਨਾਂ ਨੇ ਹੁਣ ਕ੍ਰੀਏਟ ਕੀਤਾ ਤੇ ਖੁਸ਼ਬੂ ਜਿਹੜੀ ਇੱਥੋਂ ਦੀ ਆ ਰਹੀ ਹੈ ਉਹ ਇਦਾਂ ਲੱਗ ਰਿਹਾ ਲਾਈਕ 올ਡ ਟਾਈਮਸ ਦੇ ਵਿੱਚ ਇਦਾਂ ਦੀ ਖੁਸ਼ਬੂ ਜ਼ਰੂਰ ਹੁੰਦੀ ਹੋਏਗੀ। ਪੁਰਾਣੀ ਜੀ ਜਿੱਦਾਂ ਆਉਂਦੀ ਹੁੰਦੀ ਨਾ ਸਮੈਲ, ਆਪਾਂ ਘਰਾਂ 'ਚ ਵੀ ਜਾਈਏ ਜੇ ਆਪਣੇ ਪੁਰਾਣੇ ਘਰ ਜਿਹੜੇ ਹੁੰਦੇ ਉੱਥੇ ਜਿੱਦਾਂ ਦੀ ਖੁਸ਼ਬੂ ਆਉਂਦੀ ਸੀ, ਕੋਈ ਪੁਰਾਣੇ ਸਟੋਰ ਵਰਗੀ ਜਗ੍ਹਾ ਦੇ ਉੱਪਰ। ਐਗਜ਼ੈਕਟਲੀ ਐਕਸਪਲੇਨ ਨਹੀਂ ਕਰਨਾ ਆ ਰਿਹਾ, ਬਟ ਇੱਕ 올ਡ ਐਂਸ਼ੀਅੰਟ ਖੁਸ਼ਬੂ ਜਿਹੜੀ ਹੁੰਦੀ ਉਦਾਂ ਦੀ ਲੱਗ ਰਹੀ। ਅੰਦਰ ਕੁਛ ਨਾ ਕੁਛ ਚੇਂਜ ਕੀਤਾ ਹੋਏਗਾ ਬਟ ਸਟਿਲ ਉਹ ਹੈ। ਹੈਰੀਟੇਜ ਵਿਲੇਜ ਮੈਨੂੰ ਤਾਂ ਲੱਗਿਆ ਸੀ ਬੜਾ ਛੋਟਾ ਹੋਏਗਾ, ਇਹ ਕਾਫੀ ਵੱਡਾ ਹੈ। ਹਾਲ ਤਾਂ ਹਾਫ 'ਚ ਵੀ ਨਹੀਂ ਪਹੁੰਚਿਆ ਮੈਂ। ਸੋਹਣਾ ਜਿਹਾ ਵਿਊ ਪੁਆਇੰਟ ਆਇਆ ਲੱਗਦਾ ਇੱਥੇ ਬਹੁਤ। ਇਹ ਉੱਦਾਂ ਲੱਗ ਰਿਹਾ ਬਿਲਕੁਲ ਜਿੱਦਾਂ ਡੈਜ਼ਰਟ ਦੇ ਵਿੱਚ ਓਏਸਿਸ ਹੁੰਦਾ ਨਾ, ਬਿਲਕੁਲ ਉਹੋ ਜਿਹੀ ਫੀਲਿੰਗ ਆ ਰਹੀ ਹੈ। ਰੇਤ ਹੈ, ਇਹ ਟਰੀਜ਼ ਨੇ ਇੱਦਾਂ ਦੇ, ਪਾਣੀ ਹੈ, ਬਟ ਦ ਓਨਲੀ ਡਿਫਰੈਂਸ ਕਿ ਸਾਹਮਣੇ ਆਪਣੇ ਕੋਲ ਮਾਡਰਨ ਆਰਕੀਟੈਕਚਰ ਹੈ। ਜੇ ਉਹ ਨਾ ਹੁੰਦਾ ਫਿਰ ਬਿਲਕੁਲ 100% ਉਹ ਵਾਲੀ ਫੀਲਿੰਗ ਆਣੀ ਸੀ। ਤੇ ਇੱਥੋਂ ਆਪਾਂ ਨੂੰ ਨਜ਼ਰ ਆਉਂਦਾ ਹੈ UAE ਦਾ ਫਲੈਗ ਸ਼ੂਕਾ ਮਾਰਦਾ ਹੋਇਆ, ਹਵਾ 'ਚ ਲਹਿਰਾਉਂਦਾ ਹੋਇਆ। ਫੁੱਲ ਵਧੀਆ ਵਾਈਬ ਆ ਰਹੀ ਹੈ, ਨਾਲ ਅਰਬੀ ਗਾਣੇ ਲੱਗੇ ਹੋਏ ਬਾਹਰ ਤੇ ਉਹ ਤੋਂ ਆਰਕੀਟੈਕਚਰ 올ਡ ਅਰਬਿਕ ਜਿਹਾ ਘੈਂਟ। ਇਹ ਹੈ ਇੱਥੇ ਦਾ ਇੱਕ ਹੋਰ ਮਿਊਜ਼ੀਅਮ ਜਿੱਥੇ ਐਮੀਰਾਟੀ ਲਾਈਫਸਟਾਈਲ ਦੇ ਬਾਰੇ ਚੀਜ਼ਾਂ ਡਿਸਪਲੇ ਕੀਤੀਆਂ ਹੋਈਆਂ ਨੇ। ਇਹਨਾਂ ਦੇ ਕੀ ਜੁਐਲਰੀਜ਼ ਹੁੰਦੀਆਂ ਸੀ, ਇਹਨਾਂ ਦੀਆਂ ਕਿੱਦਾਂ ਦੇ ਔਜ਼ਾਰ ਯੂਜ਼ ਕਰਦੇ ਸੀ ਜਿਹੜੇ ਆਪਾਂ ਹੁਣੇ ਪਿਛਲੇ ਮਿਊਜ਼ੀਅਮ ਦੇ ਵਿੱਚ ਦੇਖੇ, ਉਹ ਚੀਜ਼ਾਂ, ਇਹਨਾਂ ਦੀ ਹਾਊਸ ਹੋਲਡ ਆਈਟਮਸ ਕਿਹੜੀਆਂ ਹੁੰਦੀਆਂ ਸੀ। ਆਹ ਉਹ ਲੱਗ ਰਿਹਾ ਘੋਟਣ ਵਾਲਾ। ਤੇ ਇੱਥੋਂ ਦਾ ਪਹਿਰਾਵਾ ਕੀ ਹੁੰਦਾ ਸੀ ਜੋ ਕਿ ਅੱਜ ਕੱਲ ਵੀ ਸੇਮ ਬਰਕਰਾਰ ਰੱਖਿਆ ਇਹਨਾਂ ਨੇ। ਮੈਂ ਕਹਿ ਰਿਹਾ ਇੰਨੀ ਠੰਡੀ ਹਵਾ ਕਿੱਥੋਂ ਆ ਰਹੀ ਹੈ। ਉਹ ਪਿੱਛੇ ਏਸੀ ਲਗਾਏ ਹੋਏ ਉਹਨਾਂ ਨੇ, ਅੱਗੇ ਬਾਂਸ ਲਗਾਇਆ। UAE ਦੇ ਲੋਕ ਇਦਾਂ ਦੇ ਖੂਹ ਯੂਜ਼ ਕਰਦੇ ਸੀ ਲੌਂਗ ਬਿਫੋਰ ਐਗਰੀਕਲਚਰ। ਪਾਣੀ ਇਧਰੋਂ ਦੀ ਆਇਆ, ਇਦਾਂ ਜਾਂਦਾ ਹੋਣਾ ਪਾਣੀ। ਪਲੀਜ਼ ਡੂ ਨਾਟ ਅਪਰੋਚ। ਨਹੀਂ ਕਰਦੇ ਜੀ, ਨਹੀਂ ਕਰਦੇ। ਆਈ ਥਿੰਕ ਇੰਨਾ ਹੀ ਸੀ ਹੈਰੀਟੇਜ ਵਿਲੇਜ। ਕਾਫੀ ਦੇਖ ਲਿਆ, ਵਧੀਆ ਸੀ, ਡਿਫਰੈਂਟ ਟੱਚ ਸੀਗਾ ਤੇ ਮਾਡਰਨ ਆਰਕੀਟੈਕਚਰ ਤੇ 올ਡ ਆਰਕੀਟੈਕਚਰ ਸਾਰਾ ਮਿਕਸਡ ਸੀਗਾ, ਵਧੀਆ, ਅੱਛਾ ਲੱਗਿਆ। ਆਈ ਥਿੰਕ ਇੱਥੋਂ ਦੀ ਸਕਾਈਲਾਈਨ ਦਾ ਵਿਊ ਪੁਆਇੰਟ ਬਣਾਇਆ ਹੋਣਾ ਵਧੀਆ, ਆਬੂ ਧਾਬੀ ਦੀ ਸਕਾਈਲਾਈਨ ਨਜ਼ਰ ਆਏਗੀ। ਨਾਈਸ ਪਲੇਸ ਯਾ। ਮੈਨੂੰ ਲੱਗਿਆ ਸੀ ਵੀ ਖਤਮ ਹੋ ਗਿਆ ਬਟ ਸਾਰਾ ਹਾਲੇ ਇੱਧਰ ਵੀ ਪਿਆ। ਇਹ ਸਾਈਡ ਤੇ ਤਾਂ ਦੇਖਿਆ ਹੀ ਨਹੀਂ, ਸਾਰਾ ਉੱਧਰ ਹੀ ਦੇਖ ਲਿਆ ਜਿੰਨਾ ਵੀ ਸੀਗਾ। ਉਹ ਚੀਜ਼ਾਂ ਮਿਲ ਰਹੀਆਂ ਜਿਹੜੀਆਂ ਐਵੇਂ ਰਾਤੀ ਡਰੈਸਸ, ਸੋਵੀਨੀਅਰ, ਛੋਟੇ ਮੋਟੇ। ਸੂਕ ਲਗਾਇਆ ਇਹਨਾਂ ਨੇ ਇੱਥੇ। ਚਲੋ ਉੱਧਰ ਵਾਲੇ ਹੋਰ ਕੁਝ ਵੀ ਹੈ ਬੜਾ। ਘੋੜਸਵਾਰੀ ਹੋ ਰਹੀ ਹੈ, ਪੂਰਾ ਆਥੈਂਟਿਕ ਐਕਸਪੀਰੀਅੰਸ ਕਰਨ ਲਈ ਬਹੁਤ ਵਧੀਆ ਐਕਸਪੀਰੀਅੰਸ ਦੇ ਰਹੇ ਨੇ। ਨਾਈਸ। ਇਸ ਜਗ੍ਹਾ ਦੇ ਉੱਪਰ ਇਹਨਾਂ ਨੇ ਬਹੁਤ ਵਧੀਆ ਜਿਹਾ ਛੋਟਾ ਜਿਹਾ ਏਰੀਆ ਬਣਾ ਰੱਖਿਆ ਹੈ ਜਿੱਥੇ ਟੈਂਟ ਲਗਾਏ ਹੋਏ ਨੇ, ਰੇਤ ਲਿਆ ਕੇ ਪਾਈ ਹੋਈ ਹੈ ਤੇ ਕੈਮਲ ਦੀ ਸਵਾਰੀ ਕਰ ਸਕਦੇ ਹੋ ਤੁਸੀਂ ਇੱਥੇ। ਤੇ ਜਾਂ ਅਰੇਬੀਅਨ ਹਾਰਸ ਦੀ ਸਵਾਰੀ ਕਰ ਸਕਦੇ ਹੋ।
ਇੱਕ ਤੁਹਾਨੂੰ ਡੈਜ਼ਰਟ ਸਫਾਰੀ ਵਰਗੀ ਫੀਲਿੰਗ ਮਿਲੇਗੀ, ਜਿੱਦਾਂ ਡੈਜ਼ਰਟ ਦੇ ਵਿੱਚ ਰਹਿ ਰਹੇ ਹੋ ਤੁਸੀਂ, ਉਸ ਚੀਜ਼ ਦਾ ਐਕਸਪੀਰੀਅੰਸ ਕਰਨ ਨੂੰ ਮਿਲੇਗਾ। ਪਿੱਛੇ ਮਾਡਰਨ UAE, ਮਾਡਰਨ ਅਬੂ ਧਾਬੀ ਇਸ ਪੁਰਾਣੇ UAE ਵੱਲ ਝਾਤੀਆਂ ਮਾਰ ਰਿਹਾ, ਦੇਖ ਰਿਹਾ ਵੀ ਦੇਖੋ ਕਿੰਨੀ ਤਰੱਕੀ ਕਰ ਲਈ ਪਤੰਦਰਾ। ਪੀਕ ਸੀਜ਼ਨ ਹੈ ਤਾਂ ਟੂਰਿਸਟ ਦੇਖੋ ਕਿੰਨੇ ਜ਼ਿਆਦਾ ਆਏ ਨੇ। ਸਾਹਮਣੇ ਬੜਾ ਵਧੀਆ ਆਰਕੀਟੈਕਚਰ ਜਿਹਾ ਲੱਗ ਰਿਹਾ, ਉਹ ਵੀ ਦੇਖ ਕੇ ਨਿਕਲਦੇ ਇੱਕ ਚੀਜ਼ ਨਜ਼ਰ ਆ ਗਈ, ਪਤਾ ਨਹੀਂ ਪਰ ਕੀ ਹੈ ਇਹ। ਡਿਜ਼ਾਈਨ ਸੋਹਣਾ ਲੱਗ ਰਿਹਾ, ਉੱਪਰ ਉਹਦੇ ਪ੍ਰਿੰਟ ਵੀ ਚੰਗਾ ਲੱਗ ਰਿਹਾ। ਆ ਬਿਲਕੁਲ ਆਪਾਂ ਫਲੈਗ ਦੇ ਕੋਲ ਆ ਗਏ, ਇੰਨਾ ਜ਼ਿਆਦਾ ਉੱਚਾ। ਓ ਮਾਈ ਗॉड, ਨਟ ਬੋਲਟ ਦੇਖੋ ਕਿੱਡੇ ਵੱਡੇ ਵੱਡੇ। ਵਿਊ ਪੁਆਇੰਟ ਹੈਗਾ, ਪਰ ਬਿਲਡਿੰਗ ਕਾਦੀ ਇਹ ਨਹੀਂ ਪਤਾ ਲੱਗਿਆ। ਇਹ ਵੇਵ ਬ੍ਰੇਕਰ ਇਹਨੂੰ ਕਹਿੰਦੇ ਹੁੰਦੇ, ਝੰਡੇ ਵਾਲੀ ਬਿਲਡਿੰਗ, ਝੰਡੇ ਦੇ ਨਾਲ ਜਿਹੜੀ ਬਿਲਡਿੰਗ ਹੈ। ਉਹ ਸਾਹਮਣੇ ਵੀ ਵਿਊ ਪੁਆਇੰਟ ਹੈਗਾ ਇੱਕ। ਕੱਲ ਰਾਤੀ ਇਹ ਬੀਚ ਦੇ ਬਿਲਕੁਲ ਉਸ ਸਾਈਡ ਤੋਂ ਪੈਦਲ ਤੁਰਦਾ ਮੈਂ ਜਾ ਰਿਹਾ ਸੀ, ਕਾਰਨਿਸ਼। ਓਏ ਹੋਏ, ਹਵਾ ਠੰਡੀ ਠੰਡੀ, ਮਿੱਠੀ ਮਿੱਠੀ ਹਵਾ। ਆਹਾ, ਸੱਚੀ ਮਜ਼ਾ ਆ ਗਿਆ ਇੱਥੇ ਆ ਕੇ। ਇੰਨੀ ਸੋਹਣੀ ਜਗ੍ਹਾ। ਆ ਸੀਗਲਸ ਨਹੀਂ, ਕਿੰਨੇ ਜ਼ਿਆਦਾ ਕਬੂਤਰ ਨੇ, ਦਾਣਾ ਪਾ ਰਹੇ ਉਹਨਾਂ ਨੂੰ। ਸੀਗਲਸ ਵੀ ਨੇ ਵਿੱਚ, ਕਬੂਤਰ ਵੀ ਨੇ, ਇਕੱਠਾ ਸਭ ਕੁਝ। ਬੱਲੇ ਬੱਲੇ ਬੱਲੇ। ਇਹ ਜਿਹੜੀ ਚੀਜ਼ ਵਿਟਨੈਸ ਕਰ ਲਈ ਨਾ, ਇਹ ਬਿਲਕੁਲ ਹੀ ਅਨਐਕਸਪੈਕਟਿਡ ਸੀ। ਇਹਨੇ ਤਾਂ ਪੂਰੇ ਦਾ ਪੂਰਾ ਦਿਨ ਹੀ ਬਣਾ ਕੇ ਰੱਖਤਾ ਮੇਰਾ। ਦਿਨ ਨੂੰ ਖਤਮ ਕੀਤਾ ਜਾਵੇ ਉਹ ਵੀ ਇਹੋ ਜਿਹੀ ਕੁਦਰਤ ਦੀਆਂ ਚੀਜ਼ਾਂ ਦੇ ਨਾਲ, ਤਾਂ ਨਜ਼ਾਰਾ ਹੀ ਆ ਜਾਂਦਾ। ਹਵਾ ਇੰਨੀ ਜ਼ਿਆਦਾ ਤੇਜ਼ ਚੱਲ ਰਹੀ ਹੈ ਨਾ, ਪਾਣੀ ਦਾ ਰੰਗ ਚੈੱਕ ਕਰੋ। ਆਪਾਂ ਉਹ ਉੱਥੇ ਗਏ ਸੀ, ਸਾਹਮਣੇ ਸੀਗਾ ਹੈਰੀਟੇਜ ਵਿਲੇਜ, ਉੱਥੋਂ ਦੇ ਆਪਾਂ ਉਸ ਜਗ੍ਹਾ ਤੋਂ ਵੀ ਲਿਆ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਅੱਛਾ, ਇਹ ਹੈਗਾ ਆਬੂ ਧਾਬੀ ਥੀਏਟਰ, ਉਹ ਲਿਖਿਆ ਹੋਇਆ ਐਂਟਰੈਂਸ ਦੀ ਇਸ ਸਾਈਡ ਤੇ। ਫਿਰ ਪਹਿਲੇ ਉਹ ਮੈਰੀਨਾ ਮਾਲ ਚ ਗਏ ਸੀ, ਜੇ ਟੈਂਟ ਵਰਗੀ ਲੱਗਦੀ।